जत्थे नूं नाल लैके भाई अमृतपाल सिंह पहुंचे अजनाले दे थाने दा घिराओ कर दबाव पता क्यों बनाया जा रहा है साडे सिंह ने पूछा सानू उनू टॉर्चर किया गया उनू टॉर्चर केड़ा कानून कहिंदा तू बंदे नूं टॉर्चर करो अंदर खड़ के तुसीं मैनूं दसो इस केस कुछ नहीं है क्यों कुछ नहीं है क्योंकि इन्हों को सिर्फ तो सिर्फ जोड़ा वा वो एक सबूत है वह सबूत कि वा एक बंद की स्टेटमेंट जो मैंटली स्टेबल बाबा जी उन्होंने गिरफ्तारी देवे पर सू कारण तो दसने कोई गल दसने सू भी एक कड़ी गलों सू डे ने पुलिस दे वलो कुछ संगतां दे नाल कीती गई खिचतू ये ते इशू जिहड़ा साडा सरकार ना बनिया बंडी ते तां पई है जे कोई धर्म दा मसला बनाया होवे किसे ने ये इशू साडे नाल इनजस्टिस दा इशू है जे नशा छड के मैं राह ते तुरिया ते मैं गलती कर बैठा ये की चाहुंदे ने मैं टीका लाके मर जांदे भाई अमृतपाल सिंह ने मीडिया ਨਾਲ ਗੱਲਬਾਤ ਕਰਦਿਆਂ ਰਮਨੀਤ ਬਿੱਟੂ ਨੂੰ ਦਿੱਤੇ ਠੋਕਵੇਂ ਜਵਾਬ ਤੁਸੀਂ ਅੱਜ ਤੋਂ ਬਾਅਦ ਮੈਨੂੰ ਇਹਨਾਂ ਬੰਦਿਆਂ ਦੇ ਬਾਰੇ ਨਾ ਪੁੱਛਿਆ ਕਰੋ ਇਹਨਾਂ ਬੰਦਿਆਂ ਲਈ ਕਮੈਂਟ ਕਰ ਲਈ ਹੋਰ ਬੰਦੇ ਹੈਗੇ ਨੇ ਪੱਠੇ ਪਾਉਣ ਵਾਲਾ ਮੈਂ ਬੰਦਾ ਜੇ ਮੈਂ ਚੋਲਾ ਪਾ ਕੇ ਇੱਥੇ ਆ ਗਿਆ ਮੈਂ ਕੀ ਗੁਨਾਹ ਕਰਤਾ पुलिस दे वलो कुछ संगतां दे नाल खिच तू भी की गई सो दस दया की है पूरा मामला पिछले कुछ दिन पहला ही भाई अमृतपाल सिंह दे एक साथी तूफान सिंह ते परचा दर्ज किया जाता है पुलिस दे वलों ते गिरफ्तारी की जाती है सो इस दे चलदे ही इस दे रोस वजो ही भाई अमृतपाल सिंह दे वलों बीते कल वड्डा ऐलान किया जाता है कि वह अपने जथे नूं नाल लैके थाने दा घिराओ करनगे अते जेकर साथी ते दर्ज परचा ना रद्द किया गया तो खुद वह अपनी गिरफ्तारी देंगे सो वड्डा बयान अते पुलिस प्रशासन नूं चेतावनी भाई अमृतपाल सिंह दे वलों बीते कल दित्ती जांदी है सो इसे दौरान ही अज भाई अमृतपाल सिंह अपने जथे नूं नाल लैके अजनाला थाने दा घिराओ करन पहुंच जांदे ने सो वड्डी गिणती दे विच संगतां तुसीं वी देख रहे हो शामिल हुंदियां नजर आ रहियां ने अते कुछ संगतां दे नाल पुलिस दे वलों खिच तू भी की गई सो इसे दौरान ही भाई अमृतपाल सिंह ने मीडिया दे नाल भी गलबात की सो मीडिया नाल गलबात करदिया जिथे बंदी सिंघां नूं लैके उन्होंने वड्डा बयान दिता है कि बंदी सिंह सारे जिन्ने भी बंदी सिंह अज जेलां दे विच बंद ने वह सारे रिहा हो जाणगे सिर्फ कौम नूं इकजुट होण दी लोड़ है जथेबंदियां नूं इकजुट होण दी लोड़ है जथेबंदियां एक दूजे दे खिलाफ ना बयानबाजी करन अते अपनी एकता ते कायम रहण अते जरूर बंदी सिंह रिहा हो जाणगे सो इस दे नाल ही भाई अमृतपाल सिंह ने रवनीत बिट्टू नूं वी ठोकवां जवाब दिंदिया कहा कि रवनीत बिट्टू दा खानदानी पेशा है कि पंजाब दा माहौल खराब करन दा सो इस दे नाल ही होर गलबात करदिया अते रवनीत बिट्टू ते तंज करदिया भाई अमृतपाल सिंह ने होर की कुछ कहा तुसी वी सुनो ड्रॉप करे नहीं तो यह प्रोसेस जिहड़े आ ब्यास दा पुल बंद है संगतां नूं आउण तों रोकिया जा रहा है
ਈਵਨ ਉੱਥੇ ਕੋਈ ਸੰਗਤਾਂ ਨਹੀਂ ਦਰਬਾਰ ਸਾਹਿਬ ਆ ਰਹੀਆਂ ਉਹਨਾਂ ਨੂੰ ਵੀ ਰੋਕਿਆ ਜਾ ਰਿਹਾ ਭਾਈ ਸਾਹਿਬ ਬਹੁਤ ਸਾਰੇ ਜੱਥੇ ਜਿਹੜੇ ਇਹ ਕਹਿੰਦੇ ਪਏ ਨੇ ਕਿ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸੇ ਤਰੀਕੇ ਪਰਚਾ ਰੱਦ ਕਰਾਇਆ ਜਾਵੇ ਨਹੀਂ ਦਬਾਅ ਤੇ ਬਣਾਉਂਦੇ ਹੁੰਦੇ ਹਰ ਕੋਈ ਵੀ ਪਰਚਾ ਰੱਦ ਕਰਾਇਆ ਜਾਵੇ ਕਹਿੰਦੇ ਜਾਂਚ ਦੀ ਮੰਗ ਕਰੋ ਵੀ ਜਾਂਚ ਕਰੋ ਸਹੀ ਤਰੀਕੇ ਦੇ ਨਾਲ ਜਾਂਚ ਇੰਨੇ ਦਿਨ ਹੋ ਗਏ ਜਾਂਚ ਕੀਤੀ ਕਿਉਂ ਨਹੀਂ ਆਪਾਂ ਦਬਾਅ ਪਤਾ ਕਿਉਂ ਬਣਾਇਆ ਜਾ ਰਿਹਾ ਹੈ ਸਾਡੇ ਸਿੰਘ ਨੇ ਪੁੱਛਿਆ ਸਾਨੂੰ ਉਹਨੂੰ ਟੌਰਚਰ ਕੀਤਾ ਗਿਆ ਉਹਨੂੰ ਕਿਹੜਾ ਕਿਹੜਾ ਕਾਨੂੰਨ ਕਹਿੰਦਾ ਵੀ ਬੰਦੇ ਨੂੰ ਟੌਰਚਰ ਕਰੋ ਅੰਦਰ ਖੜ ਕੇ ਤੁਸੀਂ ਮੈਨੂੰ ਦੱਸੋ ਬੰਦਿਆਂ ਕੋਲ ਤੁਹਾਡੇ ਨਾਲ ਸੰਪਰਕ ਕੀਤਾ ਜੀ ਪੁਲਿਸ ਨੇ ਕੋਈ ਐਸਐਸਪੀ ਦੇ ਜਿਹੜਾ ਸੰਪਰਕ ਸਾਡੇ ਨਾਲ ਹੋਇਆ ਉਹਦੇ 'ਚ ਇਹ ਸਾਨੂੰ ਪ੍ਰੋਮਿਸ ਕਰਦੇ ਰਹੇ ਵੀ ਅਸੀਂ ਇਹ ਕੇਸ ਜਿਹੜਾ ਵਾ ਡਰੋਪ ਕਰਾਂਗੇ ਅਸੀਂ ਜਾਂਚ 'ਚ ਸਾਰਿਆਂ ਦੇ ਨਾਲ ਕੱਢ ਦਿਆਂਗੇ ਇਸ ਕੇਸ 'ਚ ਕੁਛ ਨਹੀਂ ਹੈਗਾ ਕਿਉਂ ਕੁਛ ਨਹੀਂ ਹੈਗਾ ਕਿਉਂਕਿ ਇਹਨਾਂ ਕੋਲ ਸਿਰਫ ਅਤੇ ਸਿਰਫ ਜਿਹੜਾ ਵਾ ਉਹ ਇੱਕ ਸਬੂਤ ਹੈ ਉਹ ਸਬੂਤ ਕਿਹੜਾ ਵਾ ਇੱਕ ਬੰਦੇ ਦੀ ਸਟੇਟਮੈਂਟ ਜਿਹੜਾ ਮੈਂਟਲੀ ਸਟੇਬਲ ਨੇ ਜੀ ਹੈਂ ਔਰ ਦੂਜਾ ਜਿਹੜਾ ਸਾਡੇ ਸਿੰਘ ਨੂੰ ਚੁੱਕਿਆ ਹੈ ਉਹਨੂੰ ਕੁੱਟਮਾਰ ਕਰਕੇ ਇਹਨਾਂ ਨੇ ਖਾਲੀ ਪੇਪਰਾਂ 'ਤੇ ਸਾਈਨ ਕਰਾਏ ਅੱਛਾ ਭਾਈ ਅੰਮ੍ਰਿਤਪਾਲ 'ਤੇ ਇਲਜ਼ਾਮ ਲੱਗ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਹਾਲਾਤ ਖਰਾਬ ਕਰ ਰਹੇ ਨੇ ਵੰਡੀਆਂ ਪਾ ਰਹੇ ਨੇ ਕਿਹਨਾਂ ਵੰਡੀਆਂ ਪਾ ਰਹੇ ਇਹ ਤਾਂ ਇਸ਼ੂ ਹੀ ਨਹੀਂ ਕੋਈ ਨਾ ਕਿਸੇ ਹਿੰਦੂ ਨਾਲ ਇਸ਼ੂ ਹੈ ਇਹਦਾ ਹੈ ਇਹ ਤਾਂ ਇਸ਼ੂ ਜਿਹੜਾ ਸਾਡਾ ਸਰਕਾਰ ਨਾਲ ਬਣਿਆ ਵੰਡੀ ਤਾਂ ਤਾਂ ਪਈ ਹੈ ਜੇ ਕੋਈ ਧਰਮ ਦਾ ਮਸਲਾ ਬਣਾਇਆ ਹੋਵੇ ਕਿਸੇ ਨੇ ਇਹ ਇਸ਼ੂ ਸਾਡੇ ਨਾਲ ਇਨਜਸਟਿਸ ਦਾ ਇਸ਼ੂ ਹੈ ਇਹ ਇਸ਼ੂ ਸਾਡੀ ਧਰਮ ਪ੍ਰਚਾਰ ਦੀ ਮੁਹਿੰਮ ਨੂੰ ਰੋਕਣ ਦਾ ਇਸ਼ੂ ਹੈ ਵੰਡੀਆਂ ਸਰਕਾਰ ਪਾ ਰਹੀ ਹੈ ਸਰਕਾਰ ਇਸ ਅੰਮ੍ਰਿਤ ਸੰਚਾਰ ਨੂੰ ਰੋਕ ਕੇ ਸਾਡੇ ਖਿਲਾਫ਼ ਤੇ ਨੌਜਵਾਨਾਂ ਦੇ ਖਿਲਾਫ਼ ਭੁਗਤ ਰਹੀ ਹੈ ਤੇ ਨੌਜਵਾਨੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਤਾਂ ਅੱਜ ਇੱਕ ਪਰਚੇ ਤੋਂ ਕਿਉਂ ਡਰਦੇ ਪਏ ਆ ਹਿੰਦੂ ਜੱਥੇ ਬਹੁਤ ਸਾਰੇ ਕਹਿ ਰਹੇ ਕੌਣ ਡਰ ਰਿਹਾ ਰਮਨੀਤ ਬਿੱਟੂ ਡਰਦੇ ਹੋਏ ਮਾਫ਼ੀ ਮੰਗੀ ਮੰਗਾ ਕੇ ਦਿਖਾ ਦੇਣ ਸੜਕ ਅਸੀਂ ਗਲਤ ਪਰਚਾ ਅੱਛਾ ਉਹਦੇ ਲਾਗੇ ਤੁਸੀਂ ਕਿਹਾ ਕਰੋ ਭਾਈ ਦਿਲਾਵਰ ਸਿੰਘ ਜਿੰਦਾਬਾਦ ਉਹਦੇ ਤਰ੍ਹਾਂ ਨਿਕਲ ਜਾਂਦੇ ਨੇ ਵਿਚਾਰੇ ਸਵਾਲ ਕੀ ਲੱਗਦਾ ਕਿ ਸਿੱਖ ਮਸਲਿਆਂ ਦਾ ਇੱਕੋ ਖਲ ਖਾਲਿਸਤਾਨ ਖਾਲਿਸਤਾਨ ਤੋਂ ਬਿਨਾਂ ਕਿਤੇ ਢੋਈ ਨਹੀਂ ਰਾਜ ਕਰੇਗਾ ਖਾਲਸਾ ਆਖੀ ਰਹੇ ਨਾ ਕੋਈ ਰਾਜ ਬਿਨਾਂ ਨਹਿ ਧਰਮ ਚੱਲੇ ਹੈ ਧਰਮ ਬਿਨਾਂ ਸਭ ਦਲੇ ਮਲੇ ਹੈ ਇਹ ਤੁਸੀਂ ਵੀ ਸਿੱਖ ਹੋਣ ਦੇ ਨਾਤੇ ਜਿੰਨੇ ਪੱਤਰਕਾਰ ਜੋ ਰਾਜ ਦੀ ਗੱਲ ਕਰਿਆ ਕਰੋ ਤੁਸੀਂ ਅਮਿਤ ਸ਼ਾਹ 'ਤੇ ਇਲਜ਼ਾਮ ਲਾਏ ਧਮਕੀਆਂ ਦਿੱਤੀਆਂ ਜਾ ਰਹੀਆਂ ਅਮਿਤ ਸ਼ਾਹ ਪੂਰੀ ਸਿੱਖ ਕੌਮ ਨੂੰ ਧਮਕੀਆਂ ਦੇ ਰਹੇ ਵੀ ਅਸੀਂ ਇਹ ਮੂਵਮੈਂਟ ਨੂੰ ਕੁਚਲ ਦਿਆਂਗੇ ਇੱਕ ਪਾਸੇ ਕਹਿੰਦੇ ਵੀ ਇੰਡੀਆ ਡੈਮੋਕ੍ਰੇਸੀ ਹੈ ਤੁਸੀਂ ਗੱਲ ਕਰਨ ਦਾ ਅਧਿਕਾਰ ਹੈ ਜੇ ਗੱਲ ਕਰਨ ਦਾ ਅਧਿਕਾਰ ਹੈ ਵੀ ਕੁਚਲਣ ਦੀ ਹਿੰਦੂ ਰਾਸ਼ਟਰ ਨੂੰ ਕੁਚਲਣ ਦੀ ਗੱਲ ਕਰੇ ਅਮਿਤ ਸ਼ਾਹ ਹੋਰ ਦੂਜੀਆਂ ਧਿਰਾਂ ਨੂੰ ਇਨਕਲਾਬ ਜਿੰਦਾਬਾਦ ਨੂੰ ਕੁਚਲਣ ਦੀ ਗੱਲ ਕਰੇ ਸਿੱਖਾਂ ਦੇ ਮੂਵਮੈਂਟ ਨੂੰ ਪੀਸਫੁਲ ਮੂਵਮੈਂਟ ਨੂੰ ਕੁਚਲਣ ਦੀ ਗੱਲ ਕਰਨ ਦਾ ਅਰਥ ਸਿੱਧਾ ਸਿੱਧਾ ਇਹ ਹੈ ਵੀ ਸਿੱਖ ਇਸ ਦੇਸ਼ ਦੇ ਵਿੱਚ ਗੁਲਾਮ ਨੇ ਇਹ ਗੱਲ ਪ੍ਰਤੱਖ ਹੋ ਚੁੱਕੀ ਹੈ ਅੱਛਾ ਤੁਹਾਡੇ ਜਿਹੜੇ ਤੁਹਾਡੇ ਖਿਲਾਫ ਜਿਹੜੇ ਲੋਕ ਨੇ ਉਹ ਤੁਹਾਡੇ ਹੀ ਕਹਿੰਦੇ ਵੀ ਜਿਹੜੇ ਸਿੱਖ ਨੇ ਉਹੀ ਉਹਨਾਂ ਦੇ ਤੁਹਾਡੇ ਖਿਲਾਫ ਪਰਚੇ ਦਰਜ ਕਰਵਾਉਣ ਦੀ ਕਰਦੇ ਵੀ ਜਿਹੜਾ ਬਿਆਨਾਂ ਦੇ ਬਥੇਰੇ ਟਾਊਟ ਮਿਲ ਜਾਂਦੇ ਹੁੰਦੇ ਆ ਜਦੋਂ ਸਿੱਖਾਂ ਹੁੰਦੀ ਹੈ ਨਾ ਜਦੋਂ ਨੌਜਵਾਨਾਂ ਦੇ ਝੂਠੇ ਪਰਚੇ ਹੋਏ ਸੀ ਉਹਨਾਂ ਨੂੰ ਲੱਗਦਾ ਸੀ ਘਰ ਜਾਵਾਂਗੇ ਮਾਰੇ ਜਾਵਾਂਗੇ ਤੇ ਫਿਰ ਉਹ ਬਾਹਰ ਰਹਿ ਕੇ ਕੁਛ ਨਾ ਕੁਛ ਕਰਦੇ ਸੀ ਸੋ ਇਹ ਆਪ ਇਸ ਚੀਜ਼ ਨੂੰ ਸ਼ੁਰੂਆਤ ਕਰ ਰਹੇ ਨੇ ਇੱਕ ਪਾਸੇ ਕੇਂਦਰੀ ਮੰਤਰੀ ਦਮਦਮਾ ਸਾਹਿਬ ਪਹੁੰਚਦੇ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਦਸਖਤ ਕਰਦੇ ਨੇ ਜੋ ਮੁਹਿੰਮ ਚਲਾਈ ਗਈ ਹੈ ਦੂਜੇ ਪਾਸੇ ਉਹ ਬਿਆਨ ਦਿੰਦੇ ਨੇ ਕਿ ਸਾਰੇ ਬੰਦੀ ਸਿੰਘ ਹੀ ਅਸੀਂ ਰਿਹਾ ਕਰ ਚੁੱਕੇ ਹਾਂ ਉਹ ਜਾਣ ਬੁੱਝ ਕੇ ਕਰ ਰਹੇ ਨੇ ਸਿੱਖਾਂ ਨੂੰ ਭੁਲੇਖੇ 'ਚ ਰੱਖਿਆ ਜਾ ਰਿਹਾ ਬੰਦੀ ਸਿੰਘ ਜੀ ਰਿਹਾ ਕਰ ਚੁੱਕੇ ਜਿਹੜੇ ਅੰਦਰ ਤੁਰ ਫਿਰਦੇ ਉਹ ਕੌਣ ਨੇ ਸਾਡੇ ਸਾਰੇ ਬੰਦੀ ਸਿੰਘ ਵੀ ਰਿਹਾ ਹੋਣਗੇ ਚਿੰਤਾ ਨਾ ਕਰੋ ਕੌਮ ਇਕੱਠੀ ਹੋ ਜਾਏ ਤੁਸੀਂ ਪੱਤਰਕਾਰ ਵੀ ਇਕੱਠੇ ਹੋ ਸਕਦੇ ਸਾਰੀਆਂ ਜਥੇਬੰਦੀਆਂ ਨੂੰ ਇਹਨਾਂ ਮਸਲਿਆਂ ਉੱਤੇ ਇੱਕ ਹੋਣਾ ਚਾਹੀਦਾ ਕਿਸੇ ਜਥੇਬੰਦੀ ਨੂੰ ਇੱਕ ਦੂਜੇ ਦੇ ਖਿਲਾਫ਼ ਬਿਆਨ ਨਹੀਂ ਦੇਣਾ ਨਵਨੀਤ ਬਿੱਟੂ ਕਹਿ ਰਹੇ ਕਿ ਭਾਈ ਸਾਹਿਬ ਜਿਹੜੇ ਬੰਦੀ ਸਿੰਘ ਉਹਨਾਂ ਦੀ ਗੱਲ ਹੀ ਕਦੀ ਕੀਤੀ ਉਹਨਾਂ ਨੇ ਮੈਂ ਬੰਦੀ ਸਿੰਘਾਂ ਦੇ ਮੋਰਚੇ ਜਾ ਕੇ ਆਇਆ ਤਾਂ ਹੋਰ ਮੈਂ ਗੱਲ ਕੀ ਕਰਨੀ ਸੀ ਨਵਨੀਤ ਬਿੱਟੂ ਨੂੰ ਕਹਿਣਾ ਤੁਸੀਂ ਵੀ ਜਾ ਕੇ ਹੋ ਬੰਦੀ ਸਿੰਘਾਂ ਦੇ ਮੋਰਚੇ ਲੱਗਦਾ ਉਹਨਾਂ ਦੇ ਬਿਆਨ ਜਿਹੜਾ ਮਾਹੌਲ ਖਰਾਬ ਕਰ ਰਹੇ ਪੰਜਾਬ ਦਾ ਉਹਨਾਂ ਨੇ ਦੇਖੋ ਉਹਨਾਂ ਦਾ ਖਾਨਦਾਨੀ ਪੇਸ਼ਾ ਹੈ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਪੇਸ਼ਾ ਉਹਨਾਂ ਦਾ ਖਾਨਦਾਨੀ ਹੈ ਜਿਹੜਾ ਖਾਨਦਾਨੀ ਇਹ ਬੰਦੇ ਇੰਨੇ ਲਾਇਕ ਨਹੀਂ ਵੀ ਮੈਂ ਇਹਨਾਂ ਦੇ ਕੋਈ ਕਮੈਂਟ ਕਰਾਂ ਤੁਸੀਂ ਅੱਜ ਤੋਂ ਬਾਅਦ ਮੈਨੂੰ ਇਹਨਾਂ ਬੰਦਿਆਂ ਦੇ ਬਾਰੇ ਨਾ ਪੁੱਛਿਆ ਕਰੋ ਇਹਨਾਂ ਬੰਦਿਆਂ ਲਈ ਕਮੈਂਟ ਕਰ ਲਈ ਹੋਰ ਬੰਦੇ ਹੈਗੇ ਨੇ ਜਿਹੜੇ ਬੰਦੇ ਕਰ ਸਕਦੇ ਨੇ ਪਰ ਇਹ ਇਸ ਲਾਇਕ ਨਹੀਂ ਵੀ ਮੈਂ ਆਪਣੀ ਜ਼ਬਾਨ 'ਚ ਇਹਨਾਂ ਦੇ ਨਾਲ ਹਾਂ ਮੁਲਾਜ਼ਮ ਨੂੰ ਧੂ ਕੇ ਅੰਦਰ ਨੂੰ ਖੜਿਆ ਇਹਨਾਂ ਨੇ ਹਨਾ ਮੈਨੂੰ ਦੱਸੋ ਸਹੀ ਮੈਂ ਇੱਥੋਂ ਹੀ ਨਾਲੇ ਦਾ ਲੋਕਲ ਹੀ ਰਹਿਣ ਵਾਲਾ ਪੱਠੇ ਪਾਉਣ ਵਾਲਾ ਮੈਂ ਬੰਦਾ ਜੇ ਮੈਂ ਚੋਲਾ ਪਾ ਕੇ ਇੱਥੇ ਆ ਗਿਆ ਮੈਂ ਕੀ ਗੁਨਾਹ ਕਰਤਾ ਮੇਰਾ ਨਾਂ ਹਰਕਰਨ ਸਿੰਘ ਹੈ ਜੀ ਅੰਮ੍ਰਿਤਪਾਲ ਦੀ ਜਥੇ ਮੈਂ ਮਤਲਬ ਉੱਥੇ ਗਿਆ ਸੀ ਜੀ ਮੈਂ ਨਸ਼ਾ ਕਰਦਾ ਛੱਡ ਕੇ ਨਸ਼ਾ ਤੇ ਚੋਲਾ ਪਾਇਆ ਇਹ ਚਾਹੁੰਦੇ ਨੇ ਵੀ ਅਸੀਂ ਨਸ਼ਾ ਕਰਕੇ ਮਰ ਜਾਈਏ ਜੇ ਅਸੀਂ ਨਸ਼ਾ ਛੱਡ ਕੇ ਚੰਗੇ ਰਾਹ ਆਏ ਹਾਂ ਇੱਥੇ ਆ ਗਏ ਸਾਲੇ ਨੇ ਕੀ ਕਿਹਾ ਜੀ ਉਹ ਦੱਸੋ ਕੁਛ ਨਹੀਂ ਧੂ ਕੇ ਖੜਦੇ ਗੱਡੀ 'ਚ ਸੁੱਟਣ ਦੇ ਵਜ੍ਹਾ ਮੈਨੂੰ ਨਹੀਂ ਪਤਾ ਕਿਹੜੀ ਗੱਲ ਦੀ ਵਜ੍ਹਾ ਨਹੀਂ ਨਹੀਂ ਉਹ ਮੁੰਡੇ ਦੋ ਤਿੰਨ ਹੈਗੇ ਸੀ ਉਹ ਭਜਾ ਤੇ ਡਰਾਉਣ ਦੀ ਕੋਸ਼ਿਸ਼ ਕਰ ਰਹੇ ਵੀ ਸੰਗਤ ਇਕੱਠੀ ਨਾ ਹੋਵੇ ਅੱਛਾ ਤੁਸੀਂ ਬੈਠੇ ਬਾਬਾ ਜੀ ਕੋਈ ਨਹੀਂ ਬੈਠਾ ਮੈਨੂੰ ਉਹਨਾਂ ਨੇ ਖੜਿਆ ਤੁਹਾਡੇ ਸਾਹਮਣੇ ਖਿੱਚ ਧੂ ਹੋਈ ਆ
ਮੈਂ ਕੋਈ ਚੋਰ ਆ, ਕੋਈ ਡਾਕੂ ਆ, ਜਾਂ ਮੈਂ ਕੋਈ ਕਤਲ ਕੀਤਾ, ਜਾਂ ਮੈਂ ਕੋਈ ਗੁਨਾਹ ਕੀਤਾ। ਮੋਬਾਈਲ ਮੰਗਦੇ ਸੀ, ਮੈਂ ਮੋਬਾਈਲ ਦਿੱਤਾ, ਮੈਂ ਹਾਲੋ ਮੇਰਾ ਮੋਬਾਈਲ ਇਹਦੇ ਵਿੱਚ ਵੇਖ ਲਓ ਵੀ ਮੈਂ ਕਿਹਨੂੰ ਫੋਨ ਕੀਤਾ। ਮੇਰੇ ਘਰੋਂ ਆਇਆ ਉੱਠ ਕੇ, ਤੁਸੀਂ ਮੈਨੂੰ ਧੂਈ ਫਿਰਨ ਡੇ ਜਿੱਥੇ ਬਾਹਰ ਖੜੇ ਸੀ, ਉਸ ਤੋਂ ਬਾਅਦ ਅੰਦਰ ਤੁਹਾਨੂੰ ਕਿੱਦਾਂ ਤੁਸੀਂ ਆਏ ਹੋ? ਬਾਬਾ ਜੀ ਇਹ ਕਹਿ ਰਹੇ ਸੀ ਉੱਥੇ ਮੁਲਾਜ਼ਮ ਇਕੱਠੇ ਹੋਏ, ਸੰਗਤ ਮੈਂ ਇਕੱਠੀ ਕੀਤੀ ਹੈ, ਮੈਨੂੰ ਕਹਿੰਦੇ ਵੀ ਅੰਦਰ ਆਓ, ਡਿਪਟੀ ਸਾਹਿਬ ਨੂੰ ਮਿਲਣਾ। ਕਿੰਨੀ ਸੰਗਤ ਇਕੱਠੀ ਕੀਤੀ? ਉਹ ਕੋ 5-7 ਸੰਗਤ ਜਿੰਨੇ ਸਿੰਘ ਪਿੰਡੋਂ ਆਏ ਦੱਸੇਗਾ ਅੰਦਰ ਕੇ ਫਿਰ ਕੀ ਬਣਿਆ, ਉਹ ਪੂਰਾ ਗੱਲ ਦੱਸੋ। ਬਾਬਾ ਜੀ ਉੱਥੇ ਜਾ ਕੇ ਨਾ ਭਾਲਿਆ, ਭਾਉਣ ਤੋਂ ਬਾਅਦ ਗੱਲਬਾਤ ਹੋਈ, ਡਿਪਟੀ ਸਾਹਿਬ ਨੂੰ ਮਿਲਣਗੇ, ਉੱਥੋਂ ਬਾਰੇ ਤੁਰੇ ਆਏ ਸਾਹਮਣੇ ਗੱਡੀ ਦੀ ਨਾ ਦੇਖੋ, ਕੈਮਰਾ ਇੱਧਰ ਨੇ ਡਿੱਗੀ ਖੋਲਣ ਤੋਂ ਬਾਅਦ ਮੈਨੂੰ ਸਮਝ ਲੱਗ ਗਈ ਮੈਂ ਗੱਡੀ ਸੁੱਟਣਗੇ। ਮੈਂ ਉੱਥੋਂ ਐਨੂੰ ਨਿਕਲਿਆ ਆ ਤੇ ਮੇਰੇ ਨਾਲ ਦੋ ਸਿੰਘ ਸੀ, ਉਹਨਾਂ ਦੀਆਂ ਨਾ ਬਾਹਾਂ ਫੜਨ ਦੀ ਕੋਸ਼ਿਸ਼ ਕੀਤੀ, ਉਹ ਨਿਕਲ ਗਏ ਹਨਾ ਤੇ ਮੈਨੂੰ, ਹਾਂ ਮੈਨੂੰ ਇਹਨਾਂ ਨੇ ਮੈਨੂੰ ਫੜ ਲਿਆ ਹਨਾ। ਮੈਂ ਇਹਨਾਂ ਨੂੰ ਪੁੱਛਣ ਡਿਆ ਵੀ ਮੈਨੂੰ ਗੁਨਾਹ ਕੀ ਆ ਮੇਰਾ, ਮੇਰਾ ਕਸੂਰ ਦੱਸੋ, ਕੋਈ ਕਸੂਰ ਤਾਂ ਦੱਸੋ। ਤੁਹਾਨੂੰ ਕੀ ਲੱਗਦਾ ਜਿਹੜਾ ਸਾਲਾ ਪਾਇਆ ਸੀ ਉਹਦਾ ਕੋਈ ਨਾਮ ਦਾ ਕਰਕੇ ਗ੍ਰਿਫਤਾਰ? ਬਾਬਾ ਜੀ ਇਸੇ ਹੋਈ ਹੋਰ ਕੇ ਹੋਰ ਕਾਰਨ ਕੀ ਹੋ ਸਕਦਾ? ਦੇ ਕੇ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਵੀ ਵਰਦੀ ਪਾਈ ਆ, ਮੈਂ ਵੀ ਵਰਦੀ ਪਾਈ ਆ। ਅੱਛਾ ਭਾਈ ਅਮਰਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਤੁਸੀਂ ਅੱਜ ਆਏ? ਮੈਂ ਬਿਲਕੁਲ ਉਹਦੇ ਹੱਕ ਜੀ, ਕੁਰਬਾਨੀ ਲਈ ਤਿਆਰ ਹਾਂ। ਬਿਲਕੁਲ ਜੀ, ਕੁਰਬਾਨੀ ਵੇਖੋ, ਕੁਰਬਾਨੀ ਗੁਰੂ ਨੇ ਲੈਣੀ ਆ, ਕਿਹਦੇ ਕੋਲ ਲੈਣੀ ਆ ਉਹ ਉਹਨਾਂ ਨੂੰ ਪਤਾ, ਠੀਕ ਹੈ, ਮਹਾਰਾਜ ਨੂੰ ਪਤਾ। ਕੁਰਬਾਨੀ ਇੱਥੇ ਸਾਰੇ ਸਿੰਘ ਸਾਰੇ ਕੁਰਬਾਨੀ ਲਈ ਆਏ ਨੇ, ਕੋਈ ਇੱਥੇ ਉਦਾਂ ਨਹੀਂ ਆਇਆ। ਨਹੀਂ ਮੈਂ ਹਾਂਜੀ ਉਹਦੇ ਆਉਣਗੇ ਜੀ, ਉਹਨਾਂ ਨੇ ਐਲਾਨ ਕੀਤਾ, ਜਾਣੀ ਕਿ ਉਹਨਾਂ ਨੇ ਵੀਡੀਓ ਪਾਈ ਆ ਹਨਾ, ਪੋਸਟ ਪਾਈ ਆ। ਤੁਸੀਂ ਗ੍ਰਿਫਤਾਰੀ ਲਈ ਤਿਆਰ ਹੋ? ਤਿਆਰ ਹੈ ਜੀ, ਗ੍ਰਿਫਤਾਰੀ ਕਿੰਨੇ ਜਿਹੜੇ ਤਿਆਰ? ਬਾਬਾ ਜੀ ਕਾਰਨ ਤੁਹਾਡੇ ਨਾਲ ਤੁਹਾਡੇ ਸਾਥੀ ਕਿੰਨੇ ਨੇ ਜਿਹੜੇ? ਬਾਬਾ ਜੀ ਕਾਰਨ ਦਾ ਦੱਸਣ, ਗ੍ਰਿਫਤਾਰੀ ਦੇਣੀ ਕਾਹਦੀ ਆ, ਕੀ ਗੁਨਾਹ ਕੀਤਾ ਸੀ? ਗ੍ਰਿਫਤਾਰੀ ਕਹਿ ਰਹੇ ਜੇ ਗ੍ਰਿਫਤਾਰੀ ਦਿਓ ਤਾਂ ਸਾਨੂੰ ਦੱਸਣ ਸਹੀ, ਗ੍ਰਿਫਤਾਰੀ ਦਈਏ ਕਾਹਦੇ ਲਈ? ਬਿਲਕੁਲ ਠੀਕ ਕਹਿ ਰਹੇ ਹੋ। ਕੀ ਕਹਾ ਸਾਡਾ ਸਾਡਾ ਗੁਨਾਹ ਕੀ ਆ? ਪਰ ਭਾਈ ਅਸੀਂ ਤਾਂ ਘਰੋਂ ਪੱਠੇ ਪਾਉਂਦੇ ਆਏ ਮੱਝਾਂ ਤੋਂ ਤੇ ਇੱਥੇ ਭਾਈ ਸਾਹਿਬ ਨੇ ਦਿੱਤੀ ਆ ਅਪੀਲ ਤੇ ਹੀ ਆ ਗਏ ਆ ਤੇ ਸਾਨੂੰ ਧੂਤੋਂ ਅੰਦਰ ਸੁੱਟਣ ਡਏ ਆ, ਗੱਲ ਦੱਸਣ ਕੋਈ? ਭਾਈ ਅਮਰਪਾਲ ਨੇ ਅਪੀਲ ਦਿੱਤੀ ਹੈ, ਗ੍ਰਿਫਤਾਰੀਆਂ ਦੀ ਅਪੀਲ ਦਿੱਤੀ ਹੈ ਜੀ। ਬਾਬਾ ਜੀ ਦਹਿਸ਼ਤ ਪਾ ਰਹੇ ਆ, ਐਵੇਂ ਨਹੀਂ ਜਾ ਰਹੀ, ਤੁਹਾਡੇ ਸਾਹਮਣੇ ਹੀ ਸਾਰਾ ਕੁਝ ਹੋ ਗਿਆ। ਚਲੋ ਕੋਈ ਗੱਲ ਨਹੀਂ, ਛੱਡੋ ਖੜਾ, ਕੋਈ ਗੱਲ ਨਹੀਂ। ਸੋ ਇਹ ਸੀ ਭਾਈ ਅੰਮ੍ਰਿਤਪਾਲ ਸਿੰਘ ਦਾ ਵੱਡਾ ਜੱਥਾ। ਸੋ ਜੱਥੇ ਨੂੰ ਨਾਲ ਲੈ ਕੇ ਅੱਜ ਥਾਣੇ ਦਾ ਘਿਰਾਓ ਕਰਨ ਪਹੁੰਚੇ ਨੇ ਭਾਈ ਅੰਮ੍ਰਿਤਪਾਲ ਸਿੰਘ। ਮੰਗ ਹੈ ਕਿ ਤੂਫਾਨ ਸਿੰਘ ਜਾਣੀ ਕਿ ਸਾਥੀ ਨੂੰ ਜਲਦ ਰਿਹਾ ਕੀਤਾ ਜਾਵੇ। ਸੋ ਜੇਕਰ ਦਰਜ ਪਰਚਾ ਨਹੀਂ ਰੱਦ ਕੀਤਾ ਜਾਂਦਾ ਪੁਲਿਸ ਦੇ ਵੱਲੋਂ ਤਾਂ ਉਹ ਖੁਦ ਗ੍ਰਿਫਤਾਰੀ ਦੇਣਗੇ। ਸੋ ਹੁਣ ਇਹ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਪੁਲਿਸ ਭਾਈ ਅੰਮ੍ਰਿਤਪਾਲ ਸਿੰਘ ਦੇ ਅੱਗੇ ਝੁਕੇਗੀ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਅੱਜ ਗ੍ਰਿਫਤਾਰ ਹੋਣਗੇ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ। ਸੋ ਦੇਖਦੇ ਰਹੋ ਸ਼ਬਦਾਂ ਦੀ ਤਾਕਤ, A1 ਮੀਡੀਆ, ਧੰਨਵਾਦ।